ਇਹ ਜਗ ਇਹ ਜਗ ਧੂਏ ਕਾ ਪਾਰ ਇਹ ਜਗ ਧੂਏ ਕਾ ग्रह
धनदारा संपत्ति ग्रह किछ संग न चले समझ ले किछ संग न चले समझ ले मैं तन अवगण
मैं तन अवगन चूर मुई चूर मुई विन गुण क्यों घर जा रहा बुरा बियावला क्यों कर जा ए जग धुएं का पहाड़ मन कहां बिसारे राम नाम तन बिन से जम स्यो परे काम ए जग धुए का पहाड़ ते सच्चा माने कह विचार कि जिन बुझे कि जिन सुझे कूड़ अमावस सच चंद्रमा दी सेनाई किज न बुझे किज न सुझे तू वेंदे पहाड़ विच तुम्हें दा मतलब असी जरूर आज समझना चाहने हैं तुम्हां पैदा कित्थों हुंदा है श्री गुरु ग्रंथ साहिब विच जीवन दे राहां विच जिहड़ियां मुश्किलां आउण वालियां ने किसी भी अपनी मंजिल ते पुज्जन लई जिहड़ियां रुकावटां ने औकड़ां ने ਉਹਨਾਂ ਦਾ ਦੋ ਨਾਵਾਂ ਥੱਲੇ ਜ਼ਿਕਰ ਕੀਤਾ ਹੈ ਗੁਰਬਾਣੀ ਵਿੱਚ ਇੱਕ ਹੈ ਧੂੰਆਂ ਤੇ ਦੂਜਾ ਹੈ ਚਿੱਕੜ ਦੋ ਚੀਜ਼ਾਂ ਦਾ ਗੁਰਬਾਣੀ ਵਿੱਚ ਜ਼ਿਕਰ ਹੈ ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਸ ਸ਼ਬਦ ਵਿੱਚ ਧੂੰਏ ਦਾ ਜ਼ਿਕਰ ਹੈ ते गुरु ने भी ते बाबा फरीद ने भी चिक्कड़ दा जिक्र कीता है गुरु ने भी आख्या पंकज महा पंकज महा पग नहीं चाले पंकज कहते ने चिक्कड़ नो चिक्कड़ विच मनुख दे कदम नहीं चल सकते जिथे चिक्कड़ विच पैर टेक जाए उथे ही फस जाता है पंकज महा पग नहीं चले हम देखा ते डूबियले मैं उसे बड़े वेखे कोशिश कर दे दल दल विच्चों चिकड़ विच्चों पार लंघन दी पर उसे डूब जांदे चिकड़ दा ही वड्डा रूप दल दल है ਉਹ ਚਿੱਕੜ ਦਾ ਬਹੁਤ ਵੱਡਾ ਸੰਗ੍ਰਹਿ ਹੁੰਦਾ ਉਹਦੇ ਵਿੱਚੋਂ ਪਾਰ ਨਹੀਂ ਹੋ ਸਕਦਾ ਪਾਣੀ ਵਿੱਚੋਂ ਤਾਂ ਮਨੁੱਖ ਤਰ ਤੁਰ ਕੇ ਪਾਰ ਹੋ ਜਾਂਦਾ ਹੈ ਦਲ ਦਲ ਵਿੱਚੋਂ ਨਹੀਂ ਅਤੇ ਗੁਰੂ ਨੇ ਵੀ ਆਖ ਦਿੱਤਾ ਕਹਿਣ ਲੱਗੇ ਮੈਂ ਬੜੇ ਦੇਖੇ ਦਲ ਦਲ ਵਿੱਚੋਂ ਪਾਰ ਹੋਣ ਦੀ ਕੋਸ਼ਿਸ਼ ਕਰਦੇ ਉੱਥੇ ਡੁੱਬ ਗਏ ਪੰਕਜ ਬੋ
पग नहीं चल रहे, हम देखा तो डूब गए, डूब गए। बाबा फरीद ने भी आख दिता, कहने लगा मेरे लिए भी मुश्किल बन गई। फरीदा गलिए चिकड़े, फरीदा गलिए चिकड़े दूर घर नाल प्यारे ने हो दूर घर नाल प्यारे ने हो चला तो भिजे कंबली रहा तो टूटे ने हो गलिए चिकड़। चिकड़ दा जिक्र, पंकज दा जिक्र भी मंजिल विच वड्डी रुकावट है, रा बुरा भिया वाला है जिथे चिकड़ होवे। ते गुरु तेग बहादुर पातशाह जी दे अज दे शब्द विच तूहें दा जिक्र आ गया, इत्थे तूहें दा जिक्र आ गया। कहन लगे एह जागे तूहें का पहाड़, तूहां तुंदे तूहें विच अखां ही नहीं खुलदियां, देखे बिना राह किवें मंजिल किवें मिले। जे भला अखां च धुआं पै जाए, अखां ना खुलन ते मनुख दे कदम तो आपे ही रुक जाने ने, किवें चलांगा। हुण देखना है सानू ये पता लग जाए ये गल क्यों आख दित्ती कि ये जग धुएं का पहाड़, ये संसार एक धुएं दा गुबार है। किवें इहदे विच तां लोक अखां खोल फिरदे ने, तुरे फिरदे ने, पर ये गल वखरी है। गुरु ने यह आख दिता, कहन लगे पेखत चाखत कहियो ते अंधा, वेखदे ने पर अंधले ने। हैं अंधला किवें वेख सकदा है? बड़ियां हैरान करन वाली गल्लां गुरु साहब अपनी रसना तो बाणी विच कहिंदे, जे नहीं समझांगे साडे लई मुश्किल बन जाएगी। पेखत चाखत कहिए तो अंधा, जिहड़ा वेखदा चाखदा है वह अंधला किवें होया? कहन लगे इसलिए क्योंकि वह अंधला नहीं, अखां कम करदियां ने पर अखां विच धुआं पै गया, इन्हें भी अखा काम नहीं कर दिया, अखा बच्चे धुआं पै गया जी। धुआं की है? लो ऐथे रुकना चाहना, धुआं ते चिक्कड़ दोनों रुकावटां दसियां ने, ते दोनों बनदियां किवें ने। पानी ते मिट्टी मिल जान, इकट्ठे हो जान चिक्कड़ बन जाता। हालांकि पानी ते मिट्टी दा असला बिल्कुल वखरा वखरा है, नस्ल वखरी है, आदतां वखरियां ने, सुभाव वख विरोधी ने। मिट्टी कपड़े मैले करदी है, पानी कपड़े धोंदा है, दोहां दा फर्क है। मिट्टी कपड़े मैले करदी है, पानी कपड़े धोंदा है, विरोध है। पर मिट्टी बड़ी चालबाज है, उन्हें आख्या जेड़ा मैनू टिकन नहीं देंदा, मैनू धोंदा है, मैं उन्दे विच प्रवेश कर जावां। मिट्टी हुण पानी विच प्रवेश कर गई, ते हुण ओ बन गया चिक्कड़। हुण चिक्कड़ तां कपड़ा नहीं ना धो सकदा, वह तां दाग ही करेगा। बल्कि लोग आखदे ने भी होर किसे दा दाग उतर, चिक्कड़ दा दाग नहीं उतरदा।
ਜਿਹਦੇ ਦੀ ਜਿਹਦੀ ਕੋਈ ਬੜੀ ਜ਼ਿਆਦਾ ਨਿੰਦਾ ਕਰੇ ਉਹਨੂੰ ਕਹਿੰਦਾ ਫਲਾਣੇ 'ਤੇ ਚਿੱਕੜ ਸੁੱਟਦਾ, ਉਹਨੂੰ ਦਾਗੀ ਕਰਨਾ ਚਾਹੁੰਦਾ ਹੈ। ਪਾਣੀ ਉਹਦੇ ਵਿੱਚ ਵੀ ਹੈ, ਚਿੱਕੜ ਵਿੱਚ ਪਾਣੀ ਉਹਦੇ ਵਿੱਚ ਵੀ ਹੈ, ਪਰ ਉਹ ਪਾਣੀ ਮਿੱਟੀ ਨੂੰ ਧੋ ਨਹੀਂ ਸਕਦਾ। ਜਿੰਨੀ ਦੇਰ ਵੱਖਰਾ ਸੀ ਮਿੱਟੀ ਅਤੇ ਪਾਣੀ, ਅਤੇ ਅਸੀਂ ਫਿਲਾਸਫੀ ਬਣੀ, ਜਿੰਨੀ ਦੇਰ ਮਿੱਟੀ ਅਤੇ ਪਾਣੀ ਵੱਖਰਾ ਸੀ ਓਨੀ ਦੇਰ ਪਾਣੀ ਮਿੱਟੀ ਨੂੰ ਧੋਂਦਾ ਰਿਹਾ। ਪਾਣੀ ਦਾ ਅਸਲਾ ਵੀ ਖੂਬਸੂਰਤ ਹੈ। ਭਾਈ ਗੁਰਦਾਸ ਜਿਵੇਂ ਕਹਿ ਦਿੱਤਾ, ਪਾਣੀ ਚੱਲੇ ਨਿਵਾਣ ਨੂੰ, ਨਿਰਮਲ ਸ਼ੀਤਲ ਸ਼ੁੱਧ ਪ੍ਰਾਣੀ, ਇਹ ਤਿੰਨੇ ਗੁਣ ਨੇ ਉਹਦੇ ਵਿੱਚ। ਪਰ ਜਿਸ ਵੇਲੇ ਮਿੱਟੀ ਉਹਦੇ ਵਿੱਚ ਸ਼ਾਮਿਲ ਹੋ ਗਈ, ਉਹਦੇ ਤਿੰਨੇ ਗੁਣ ਖਤਮ ਹੋ ਗਏ। ਨਾ ਉਹ ਸ਼ੁੱਧ ਰਿਹਾ, ਨਾ ਉਹ ਨਿਰਮਲ ਰਿਹਾ, ਨਾ ਉਹ ਠੰਡਾ ਰਿਹਾ, ਕੁਝ ਵੀ ਨਾ ਰਿਹਾ, ਗੁਣ ਗੁਆ ਬੈਠਾ। ਤੇ ਗੁਣ ਗੁਆਚਣੇ ਸਭ ਤੋਂ ਵੱਡੀ ਬਦਕਿਸਮਤੀ ਹੈ। ਹਰ ਬਿਸਰਤ ਤੇਰੇ ਗੁਣ ਗਲਿਆ, ਖਤਮ ਹੋ ਗਏ। ਹੁਣ ਮਿੱਟੀ ਨੇ ਪਾਣੀ ਦੇ ਨਾਲ ਮਿਕਸ ਹੋ ਕੇ, ਪਾਣੀ ਹਾਲਾਂਕਿ ਜੀਵਨ ਲਈ ਬਹੁਤ ਜ਼ਰੂਰੀ ਚੀਜ਼ ਸੀ, ਸਤਿਗੁਰੂ ਨੇ ਵੀ ਬਾਣੀ ਵਿੱਚ ਆਖ ਦਿੱਤਾ, ਪਹਿਲਾ ਪਾਣੀ ਜੀਉ ਹੈ ਜਿੱਤ ਹਰਿਆ ਸਭ ਕੋਏ। ਸਾਰੀ ਹਰਿਆਵਲ, ਸਾਰੀ ਬਨਸਪਤੀ ਚਿੱਕੜ ਦੇ ਨਹੀਂ, ਪਾਣੀ ਨਾਲ ਹੈ। ਕੋਈ ਵੀ ਕਲੋਨੀ ਅੱਜ ਕੱਲ੍ਹ ਵਸਦੀ ਹੈ ਤਾਂ ਪਹਿਲਾਂ ਪਾਣੀ ਦਾ ਇੰਤਜ਼ਾਮ ਹੁੰਦਾ ਹੈ, ਕਿਉਂਕਿ ਪਾਣੀ ਬਿਨਾਂ ਮਨੁੱਖ ਰਹਿ ਨਹੀਂ ਸਕਦਾ। ਪਰ ਕਿੱਡੀ ਅਜੀਬ ਗੱਲ ਹੈ, ਉਸੇ ਪਾਣੀ ਜਿਹਦੇ ਤੋਂ ਜੀਵਨ ਮਿਲਣਾ ਸੀ ਉਹਦੇ ਵਿੱਚ ਮਿੱਟੀ ਪ੍ਰਵੇਸ਼ ਕਰ ਗਈ। ਹੁਣ ਉਹ ਬਣ ਗਿਆ ਚਿੱਕੜ। ਕੋਈ ਆਖ ਸਕਦਾ ਮੈਂ ਚਿੱਕੜ ਦੇ ਸਹਾਰੇ ਜੀਉਣਾ? ਪਾਣੀ ਦੇ ਸਹਾਰੇ ਜੀਉਂਦਾ। ਹੁਣ ਦੂਜੇ ਪੱਖ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਲੈ ਲਓ, ਉਹ ਹੈ ਧੂੰਆਂ, ਧੁੰਦ। ਅਤੇ ਧੂੰਆਂ ਕਿਵੇਂ ਬਣਦਾ? ਜਿਵੇਂ ਉਹ ਪਾਣੀ ਅਤੇ ਮਿੱਟੀ ਮਿਕਸ ਹੋ ਜਾਣ, ਜੇ ਵੱਖਰੇ ਵੱਖਰੇ ਹੋਣ ਤਾਂ ਜੀਵਨ ਹੈ, ਜੇ ਮਿਕਸ ਹੋ ਜਾਣ ਤਾਂ ਮੌਤ ਹੈ, ਰੁਕਾਵਟ ਹੈ, ਨਹੀਂ ਜੀ ਸਕਦਾ। ਇਸੇ ਤਰ੍ਹਾਂ ਦੋ ਚੀਜ਼ਾਂ ਦਾ ਅਸਲਾ ਬਿਲਕੁਲ ਵੱਖਰਾ ਵੱਖਰਾ ਹੈ, ਅੱਗ ਅਤੇ ਪਵਨ। ਪਵਨ ਕਹਿੰਦੇ ਨੇ ਹਵਾ ਨੂੰ, ਅੱਗ ਅਸੀਂ ਸਾਰੇ ਜਾਣਦੇ ਹਾਂ। ਦੋਵਾਂ ਦਾ ਅਸਲਾ ਬਿਲਕੁਲ ਵੱਖਰਾ ਹੈ। ਪਵਨ ਜੀਵਨ ਹੈ, ਜੇ ਪਵਨ ਨਾ ਹੋਵੇ ਅਸੀਂ ਸਵਾਸ ਨਹੀਂ ਲੈ ਸਕਦੇ। ਜਿੱਥੇ ਆਕਸੀਜਨ ਨਹੀਂ ਉੱਥੇ ਕੁਛ ਵੀ ਪੈਦਾ ਨਹੀਂ ਹੁੰਦਾ। ਬੜੀ ਜ਼ਰੂਰਤ ਹੈ ਆਕਸੀਜਨ ਦੀ। ਪਵਨ, ਰੱਬ ਨੇ ਵੀ ਜਦੋਂ ਆਪਣਾ ਪਹਿਲਾ ਰੂਪ ਧਾਰਨ ਕੀਤਾ ਉਦੋਂ ਪਵਨ ਸੀ। ਗੁਰੂ ਨੇ ਬਾਣੀ ਵਿੱਚ ਕਹਿ ਦਿੱਤਾ, ਸਾਚੇ ਤੇ ਪਵਨ ਵਹਿਆ। ਅਤੇ ਤੀਜਾ ਉਹਦਾ ਰੂਪ ਸੀ ਜਲ। ਹੁਣ ਜਲ ਨੇ, ਮਿੱਟੀ ਨੇ ਜਲ ਨੂੰ ਚਿੱਕੜ ਬਣਾ ਦਿੱਤਾ। ਤੇ ਇੱਧਰ ਪਵਨ ਜਿਹੜਾ ਦੂਜਾ ਰੂਪ ਸੀ, ਜਿਹਦੇ ਸਹਾਰੇ ਸਾਰਾ ਸੰਸਾਰ ਜੀਉਂਦਾ ਹੈ। ਸਤਿਗੁਰੂ ਨੇ ਪਾਣੀ ਵਿੱਚ ਵੀ ਕਹਿ ਦਿੱਤਾ, ਹਰ ਪਿਆਰੇ ਜੀਓ ਗੁਫਾ ਅੰਦਰ ਰੱਖ ਕੇ। ਉਹਨੇ ਜੀਵਨ ਇਸ ਸਰੀਰ ਦੀ ਗੁਫਾ ਵਿੱਚ ਰੱਖਿਆ ਅਤੇ ਆਖਿਆ ਸਹਾਰਾ ਕੀ ਦਿੱਤਾ, ਉਹ ਸੀ ਪਵਨ। ਹਰ ਪਿਆਰੇ ਜੀਓ ਗੁਫਾ ਅੰਦਰ ਰੱਖ ਕੇ, ਅਤੇ ਕੀਤਾ ਕਿ ਵਾਜਾ ਪਵਨ ਵਜਾਇਆ। ਗੁਰਬਾਣੀ ਹੈ, ਹਰ ਪਿਆਰੇ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਵਜਾਇਆ ਵਾਜਾ ਪਵਨ। ਇਹ ਸਾਰਾ ਸਰੀਰ ਦਾ
ਜੀਵਨ ਦਾ ਵਾਜਾ ਜਿਹੜਾ ਵੱਜਦਾ ਹੈ ਨਾ, ਦਿਨ ਰਾਤ ਕੰਮ ਕਰ ਰਿਹਾ ਹੈ, ਕੋਈ ਨਾ ਕੋਈ ਧੁਨ ਕੱਢ ਰਿਹਾ ਹੈ, ਇਹ ਸਾਰਾ ਵਾਜਾ ਪਵਨ ਦੇ ਸਹਾਰੇ ਹੀ ਹੈ। ਜਿਸ ਦਿਨ ਅੰਦਰੋਂ ਸਵਾਸਾਂ ਰੂਪੀ ਪਵਨ ਚਲੀ ਗਈ, ਉਸ ਦਿਨ ਇਸ ਵਾਜੇ ਨੇ ਕੁਛ ਵੀ ਨਹੀਂ ਕਰਨਾ, ਵੱਜਣਾ ਹੀ ਨਹੀਂ। ਟੂਟੀ ਤੰਤ ਨਾ ਵਜੇ ਰੋਬਾਬ, ਇਹ ਪੌਣ ਹੀ ਵਜਾਉਂਦੀ ਹੈ। ਪਰ ਪੌਣ ਐਡੀ ਕੀਮਤੀ ਜਿਹੜੀ ਸਾਰੇ ਸੰਸਾਰ ਨੂੰ, ਸਾਰੇ ਸੰਸਾਰ ਨੂੰ ਜੀਵਨ ਦੇ ਰਹੀ ਹੈ। ਰੱਬ ਦਾ ਬਦਲਿਆ ਹੋਇਆ ਪਹਿਲਾ ਰੂਪ ਹੈ, ਐਸੀ ਪਵਨ ਪਵਿੱਤਰ ਲੋੜੀ ਦੀ, ਅਤੇ ਦੂਜੇ ਪਾਸੇ ਅੱਗ, ਅੱਗ ਵਿੱਚੋਂ ਮੈਲ ਪੈਦਾ ਹੁੰਦੀ ਹੈ, ਉਹਨੂੰ ਕਾਲਖ ਕਹਿੰਦੇ ਨੇ। ਜਿੱਥੇ ਵੀ ਤੁਸੀਂ ਅੱਗ ਬਾਲੋਗੇ ਉੱਥੇ ਕਾਲਖ ਲੱਗੇਗੀ, ਉਹ ਸਾਬਤ ਕਰੇਗੀ ਅੱਗ ਕਿ ਮੇਰੇ ਅੰਦਰ ਕਾਲਖ ਹੈ। ਅੱਗ ਭਾਵੇਂ ਚਮਕੀਲੀ ਦੱਸਦੀ ਹੈ, ਉਹਦੀ ਲਾਟ ਚਮਕ ਵਾਲੀ ਹੁੰਦੀ, ਉਹਨੂੰ ਅੱਗ ਨਹੀਂ, ਅੱਗ ਛੁਪਾ ਕੇ ਰੱਖਦੀ ਹੈ। ਪਰ ਜਿਹੜੀ ਚੀਜ਼ ਉਹਦੇ ਅੰਦਰ ਛੁਪੀ ਹੋਈ ਹੈ ਨਾ, ਉਹ ਹੈ ਕਾਲਖ। ਗੁਰੂ ਨੇ ਮਨੁੱਖੀ ਜੀਵਨ ਨੂੰ ਸਮਝਾਉਣ ਲਈ ਬੜੀਆਂ ਐਗਜ਼ਾਮਪਲ ਦਿੱਤੀਆਂ ਨੇ। ਕਹਿੰਦੇ ਨੇ ਕੁਝ ਮਨੁੱਖ ਵੀ ਐਸੇ ਨੇ ਬਾਹਰੋਂ ਉਜਲੇ ਦਿਸਦੇ ਨੇ, ਬੜੇ ਚਮਕਦਾਰ ਦਿਸਦੇ ਨੇ, ਅੰਦਰ ਕਾਲਖ ਹੈ। ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ ਉਜਲ ਕਹਿਹਾ ਚਿਲਕਣਾ ਕੋਟਮ ਕਾਲੜੀ ਮਾਸ। ਆਪ ਬੱਚੀਆਂ ਤਾਂ ਇੱਥੇ ਛੋਟੀ, ਜ਼ਿਆਦਾ ਬਜ਼ੁਰਗਾਂ ਨੂੰ ਪਤਾ, ਸਾਡੇ ਹੁਣ ਤਾਂ ਉਹ ਪ੍ਰਚਲਿਤ ਨਹੀਂ, ਕਹਿਆਂ ਦੇ ਬਰਤਨ ਹੁੰਦੇ ਸਨ, ਕਹਿ ਕਾਂਸੀ ਨੂੰ ਕਹਿੰਦੇ ਨੇ, ਇੱਕ ਧਾਤ ਹੈ ਪਿੱਤਲ ਦੀ ਤਰ੍ਹਾਂ, ਕਹਿਆਂ ਦੇ ਬਰਤਨ ਹੁੰਦੇ ਸਨ, ਕਹਿ ਦੇ ਛਾਣੇ, ਕਹਿ ਦੇ ਪਤੀਲੇ। ਹੋ ਸਕਦਾ ਬੱਚੀਆਂ ਨੇ ਦੀਆਂ ਨੇ ਇਹਨਾਂ ਨੇ ਕਿਉਂ ਇਸ ਸਮੇਂ ਅੰਦਰ ਕਿਸੇ ਘਰ ਅੰਦਰ ਵਿਰਲੇ ਵਿੱਚ ਹੀ ਕਹਿਣ ਦਾ ਕੋਈ ਬਰਤਨ ਹੋਵੇਗਾ। ਕਹਿੰਦੇ ਬਰਤਨ ਹੁੰਦੇ ਸਨ ਬੜੇ ਚਮਕਦਾਰ, ਪਿੱਤਲ ਦੇ ਬਰਤਨ ਉਹਨੇ ਚਮਕਦਾਰ ਨਹੀਂ ਸਨ ਹੁੰਦੇ ਜਿੰਨੇ ਕਹਿੰਦੇ ਹੁੰਦੇ ਨੇ। ਪਰ ਉਹਦੇ ਵਿੱਚ ਘਾਟ ਕੀ ਸੀ, ਉਹਨੂੰ ਕੱਪੜੇ 'ਤੇ ਜ਼ਰਾ ਘਸਾਓ, ਕੱਪੜਾ ਕਾਲਾ ਹੋ ਜਾਂਦਾ ਸੀ, ਉਹਦੇ ਅੰਦਰ ਕਾਲਖ ਸੀ। ਗੁਰੂ ਨੇ ਸੱਜਣ ਠੱਗ ਪ੍ਰਤੀ ਜਿਹੜਾ ਜਾ ਕੇ ਪਹਿਲਾ ਸ਼ਬਦ ਵੀ ਉਚਾਰਨ ਕੀਤਾ ਨਾ, ਉੱਥੇ ਇਹੀ ਗੱਲ ਆ ਗਈ। ਕਹਿਣ ਲੱਗੇ ਹੈ ਸੱਜਣ ਮੈਨੂੰ ਤੂੰ ਬਾਹਰੋਂ ਵੇਖਣ ਨੂੰ ਬੜਾ ਉਜਲਾ ਦਿਸਣਾ, ਪਰ ਤੇਰੇ ਅੰਦਰ ਕਾਲਖ ਹੈ। ਉਜਲ ਕਹਿ ਚਿਲਕਣਾ ਘੋਟਮ ਕਾਲੜੀ ਮਸ, ਅੰਦਰ ਮਸ ਕਹਿੰਦੇ ਨੇ ਸਿਆਹੀ ਨੂੰ, ਅੰਦਰ ਕਾਲਖ ਹੈ। ਭਾਈ ਗੁਰਦਾਸ ਨੇ ਵੀ ਆਖ ਦਿੱਤਾ, ਕਹਿਣ ਲੱਗੇ ਕਹਿ ਦਿਸੈ ਉਜਲਾ ਮਸ ਅੰਦਰ ਚਿੱਤੈ, ਤੇ ਕਹਿਣ ਲੱਗੇ ਜਿਹੜਾ ਜਿਹੜਾ ਮਨੁੱਖ ਅੰਦਰੋਂ ਕਾਲਾ ਹੈ ਨਾ, ਬਾਹਰੋਂ ਬੜਾ ਖੂਬਸੂਰਤ ਸਿੱਖੀ ਬਾਣਾ ਪਹਿਨਿਆ ਹੋਇਆ ਹੈ, ਪ੍ਰਕਾਸ਼ ਦਾੜਾ ਹੈ, ਉੱਤੋਂ ਦੀ ਗੱਲ ਕਰ ਸ੍ਰੀ ਸਾਹਿਬ ਵੀ ਬੜਾ ਖੂਬਸੂਰਤ ਸਿੱਖ ਦਿਸਦਾ, ਪਰ ਅੰਦਰੋਂ ਕਾਲਾ ਹੈ, ਉਹ ਤਾਂ ਕਹਿਣ ਦਾ ਬਰਤਨ ਹੈ। ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ ਮਸ ਅੰਦਰ ਚਿੱਤੇ, ਜਿਹਦੇ ਚਿੱਤ ਅੰਦਰ ਵਿੱਚ ਮਸ ਕਾਲਖ ਹੈ, ਉਜਲ ਕਹਿਣਾ ਚਿਲਕਣਾ ਬਾਹਰ ਦਿਸੇ ਚਾਨਣਾ, ਦਿਲ ਅੰਧਿਆਰੀ ਰਾਤ ਕੰਨ ਮਸੱਲਾ ਸੂਫ ਗਲ ਦਿਲ ਕਾਤੀ ਗੁੜਵਾਤ। ਕਹਿਣ ਲੱਗੇ ਮੈਂ ਦੇਖਦਿਆਂ ਕੀ ਹਾਂ, ਮਸੱਲਾ ਵੀ ਮੋਢੇ 'ਤੇ ਹੈ, ਸੂਪ ਵੀ ਗਲ ਵਿੱਚ ਪਾਇਆ ਹੋਇਆ, ਭਾਵੇਂ ਫਕੀਰਾਂ ਵਾਲਾ ਲਿਬਾਸ ਪਾਇਆ ਹੋਇਆ, ਪਰ ਅੰਦਰ ਕਾਤੀ ਹੈ, ਅੰਦਰ ਛੁਰੀ ਹੈ, ਮੱਥੇ ਟਿੱਕਾ ਤੇੜ ਦਹੋਤੀ ਕਖਾਈ, ਹੱਥ ਛੁਰੀ ਜਗਤ ਕਸਾਈ, ਅੰਦਰ ਛੁਰੀ ਹੈ। ਕਹਿਣ ਲੱਗੇ ਕੰਨ ਮਸੱਲਾ ਸੂਪ ਗੱਲ ਦਿਲ ਕਾਤੀ ਗੁੜਵਾਤ, ਗੱਲਾਂ ਵੀ ਬੜੀਆਂ ਮਿੱਠੀਆਂ ਕਰਦਾ, ਬਾਤਾਂ ਵੀ ਬੜੀਆਂ ਮਿੱਠੀਆਂ ਕਰਦਾ, ਦਿਲ ਕਾਤੀ ਗੁੜਵਾਤ
पर मैं देखना गुरु कहिंदे ने बाहर दिसे चानना दिल अंधेरी रात, अंदरों ते बाहरों एक नहीं। हुण कहिंदे ने तू आवे एवे बड़िया है, लो मैं उधर फिर आना चाहना। चिकड़ को भी पड़े हैं क्योंकि पानी विच मिट्टी मिक्स हो गई है, ते धुआं किवें बनिया है जिहड़ा गुरु तेग बहादुर पातशाह जी ने जिक्र किया। कहिंदे ने पवन बड़ी पवित्र सी, जीवन दिंदी सी, पर उनदे विच अग दी मैल कालख जिहड़ी है वह मिक्स हो गई। धुआं उत्थे ही पैदा हुंदा है जिते अग बलदी होवे। लोग कहिंदे ने जिथे धुआं वेखो समझ लो इत्थे अग बलदी है, क्योंकि अग दी निशानी है उनदे विच कालख है, ते फिर वो दुनिया नू दिखाने लई सहारा लैंदी है पवन दा। कालख जिहड़ी है चुल्हे विच ही रहे, पतीले नू लग जाए, काला चुल्हा हो जाए, कोई हर्ज नहीं, पर जदों वह पवन विच शामिल होंदी है फिर उड़ के आसमान ते दसदी है मैं इस घर विच बल बल रही हूँ। पर जे पवन ही ना हो सतगुरु कि नहीं गहराई विच कह दे, कहिंदे ने जे पवन ही ना हो तां धुआं नहीं बनेगा। कालख चुल्हे की चार दुआरी तक रहेगी, जे पवन ही ना हो ਤਾਂ ਕਾਲਖ ਕੇਵਲ ਪਤੀਲੇ ਦਾ ਥੱਲਾ, ਤਵੇ ਦਾ ਥੱਲਾ ਹੀ ਕਾਲਾ ਕਰ ਸਕੇਗੀ, ਉਸ ਤੋਂ ਜ਼ਿਆਦਾ ਨਹੀਂ। ਜੇ ਦੁਨੀਆਂ ਅੰਦਰ ਪ੍ਰਗਟ ਹੁੰਦੀ ਹੈ, ਜੇ ਸੰਸਾਰ ਦੀਆਂ ਅੱਖਾਂ ਨੂੰ ਚੁੰਧਿਆਉਂਦੀ ਹੈ, ਤਾਂ ਉਹ ਪਵਨ ਕਰਕੇ। ਚੁੱਲ੍ਹੇ ਵਿੱਚ ਅੱਗ ਬਲ ਰਹੀ ਹੈ, ਕੋਲ ਬੈਠਾ ਕੋਈ ਰੋਟੀ ਪਕਾ ਰਿਹਾ ਹੈ, ਉਹ ਦੇਖ ਰਿਹਾ ਹੈ, ਅੱਖਾਂ ਹੁੰਦੀਆਂ ਨੂੰ ਕੋਈ ਅਸਰ ਨਹੀਂ। ਪਰ ਜੇ ਭਲਾ ਉਹ ਧੂੰਆਂ ਬਣ ਕੇ ਅੱਖਾਂ 'ਚ ਪੈ ਜਾਏ, ਤਾਂ ਰੋਟੀ ਸੜ ਜਾਏਗੀ ਚੁੱਲ੍ਹੇ 'ਤੇ, ਉਹਨੂੰ ਪਤਾ ਹੀ ਨਹੀਂ ਲੱਗਾ, ਕਿਉਂਕਿ ਅੱਖਾਂ ਦੇਖਣ ਦੀ ਸ਼ਕਤੀ ਜਿਹੜੀ ਹੈ ਉਹ ਤਾਂ ਧੂੰਏ ਨੇ ਖਤਮ ਕਰ ਦਿੱਤੀ। ਪਰ ਧੂੰਆਂ ਬਣਿਆ ਕਿਵੇਂ? ਧੂੰਆਂ ਬਣਿਆ ਅੱਗ ਦੀ ਮੈਲ ਨੇ ਜਦੋਂ ਪਵਨ ਵਿੱਚ, ਪਵਨ ਦੀ ਪਵਿੱਤਰਤਾ ਵਿੱਚ ਪ੍ਰਵੇਸ਼ ਕਰ ਦਿੱਤਾ। ਗੁਰੂ ਕਹਿੰਦੇ ਨੇ ਇੱਕ ਗੱਲ ਸਮਝ ਲੈ, ਇਹ ਸੰਸਾਰ ਅੱਜ ਧੂੰਆਂ ਕਿਉਂ ਹੈ? ਇਹ ਜੱਗ ਧੂੰਏ ਕਾ ਪਹਾੜ, ਧੂੰਆਂ ਕਿਉਂ ਹੈ? ਕਿਉਂਕਿ ਇੱਥੇ ਧਰਮ ਦੇ ਨਾਮ 'ਤੇ ਭਰਮ ਪੂਜਿਆ ਜਾ ਰਿਹਾ, ਧਰਮ ਅਤੇ ਭਰਮ ਇਕੱਠੇ ਹੋ ਗਏ। ਜਿਵੇਂ ਅੱਗ ਦੀ ਮੈਲ, ਕਾਲਖ ਅਤੇ ਪਵਨ ਇਕੱਠੀ ਹੋ ਜਾਏ ਧੂੰਆਂ ਬਣ ਜਾਂਦਾ ਨਾ। ਇਸੇ ਕਹਿੰਦੇ ਨੇ ਭਰਮ ਜਿਹੜਾ ਹੈ ਉਹ ਧਰਮ ਵਿੱਚ ਪ੍ਰਵੇਸ਼ ਕਰ ਗਿਆ ਹੈ। ਆਹ ਦੁਕਾਨ ਹੈ ਧਰਮ ਵਿੱਚ ਭਰਮ ਪ੍ਰਵੇਸ਼ ਕਰ ਗਿਆ, ਭੇਖ ਪ੍ਰਵੇਸ਼ ਕਰ ਗਿਆ। ਅੱਜ ਮਨੁੱਖ ਸੱਚ ਅਤੇ ਝੂਠ ਨੂੰ ਪਛਾਣ ਨਹੀਂ ਸਕਦਾ, ਕਿਉਂਕਿ ਗਿਆਨ ਦੀਆਂ ਅੱਖਾਂ ਵਿੱਚ ਪੈ ਗਿਆ ਹੈ ਧੂੰਆਂ। ਜਿਸ ਗਿਆਨ ਨੇ ਪਰਖਣਾ ਸੀ ਸੱਚ ਕੀ ਹੈ ਅਤੇ ਝੂਠ ਕੀ ਹੈ, ਜਿਸ ਗਿਆਨ ਨੇ ਇਹ ਗੱਲ ਸੰਸਾਰ ਨੂੰ ਚੈਲੰਜ ਵੱਲੋਂ ਆਖਣੀ ਸੀ, ਵਿੱਚ ਸੱਚੇ ਕੂੜ ਨਾ ਗੱਡਈ ਮਨ ਵੇਖੋ ਕਰਨ ਰਜਾਸ। ਦੁਨੀਆਂ ਦੇ ਲੋਕੋ ਸੱਚ ਵਿੱਚ ਕੂੜ ਨਹੀਂ ਬਣ ਸਮਾ ਸਕਦਾ, ਮੈਂ ਪਛਾਣ ਲਵਾਂਗਾ। ਹੁਣ ਉਹਦੀਆਂ ਗਿਆਨ ਦੀਆਂ ਅੱਖਾਂ ਵਿੱਚ ਪੈ ਗਿਆ ਧੂੰਆਂ। ਧਰਮ ਤਾਂ ਕਰ ਰਿਹਾ ਪਰ ਉਹਨੂੰ ਨਹੀਂ ਪਤਾ ਕੀ ਕਰ ਰਿਹਾ। ਪੰਜਾਂ ਮਾੜੀਆਂ ਦਾ ਪਾਠ ਕਰ ਰਿਹਾ, ਘਰ ਵਿੱਚ ਅਖੰਡ ਪਾਠ ਦੀ ਲੜੀ ਚੱਲ ਰਹੀ ਹੈ, ਪਰ ਉਹਨੂੰ ਪਤਾ ਨਹੀਂ ਕੀ ਕਰ ਰਿਹਾ। ਸਤਿਗੁਰੂ ਨੇ ਬਾਣੀ ਵਿੱਚ ਕਹਿ ਦਿੱਤਾ, ਕਿਆ ਪੜ੍ਹੀਏ, ਕਿਆ ਗੁਣੀਏ, ਕਿਆ ਵੇਦ ਪੁਰਾਣਾ ਸੁਣੀਏ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲੇ ਉਹ ਸੋਈ। ਅੱਖਾਂ ਤੇਰੀਆਂ ਹੈ ਨੇ, ਤੂੰ ਧਰਮ ਕਰ ਰਹੇ ਹੈ ਅੱਜ ਦੀ। ਮੈਂ ਪਿਛਲੇ ਦਿਨ ਚੋਜ ਕੀਤੀ ਸੀ ਵੀ ਅੱਗੇ ਨਾਲੋਂ ਧਰਮ ਅੱਜ ਕੱਲ੍ਹ ਜ਼ਿਆਦਾ ਹੋ ਰਿਹਾ ਹੈ। ਇੰਨੇ ਗੁਰਦੁਆਰੇ ਅੱਗੇ ਨਹੀਂ ਸਨ, ਇੰਨੇ ਪ੍ਰਚਾਰਕ ਵੀ ਅੱਗੇ ਨਹੀਂ ਸਨ, ਅੱਗੇ ਇੰਨੀਆਂ ਅਖੰਡ ਪਾਠਾਂ ਦੀਆਂ ਲੜੀਆਂ ਵੀ ਨਹੀਂ ਸਨ ਚੱਲਦੀਆਂ, ਪਰ
कभी सच्चाई देखनी हो ते मैं कई बार हैरान हूं जे अज भाई मनी सिंह लभना हो 300-400 साल पिछे जाना पाएगा अज क्यों नहीं असी जो गौरव करने किस अपनी हिस्ट्री का इतिहास का 100-200 साल 400 साल पिछे क्यों जाने हैं अज की एग्जाम्पल दो अज तुम पता लगेगा उनका कारण की है धर्म हो रहा है पर हो रहा है पानी विच मिक्स करके कालख नूं जदों भी कोई चीज मिक्स होगी उनके च बीमारी पैदा होगी हर एक चीज अजकल शुद्ध नहीं मिल रही आम लोग कहते सुने ने अजकल बीमारियां क्यों ज्यादा ने अगे तो इन्ने हॉस्पिटल भी नहीं सन होंगे अगे तो इन्ने डॉक्टर भी नहीं सन होंगे हुण तां डॉक्टरी सबजैक्ट पढ़ने वास्ते मनुख की सारी दी माता पिता की सारी जिंदगी की कमाई लग जाती इन्ना महंगा सबजैक्ट क्यों है क्योंकि उनकी लोड़ ज्यादा है डॉक्टर की लोड़ ज्यादा है तो डॉक्टर की लोड़ क्यों ज्यादा क्योंकि रोगी ज्यादा ने ये रोगी कोई ना हो डॉक्टर किसी ने की करना है पर गुरु कहते हैं जो जो दिस है सो सो रोगी गुरबाणी कह रही जो जो दिस है सो सो रोगी क्यों रोगी आम जिहड़ियां साडियां जबान दियां गल्लां ने उही साडियां एग्जाम्पल ने असीं आख दिंदे आ भी अज कल इसे लई रोग ज्यादा ने क्योंकि कोई चीज़ खाण पहनण शुद्ध नहीं मिलता दवाई जहर भी शुद्ध नहीं मिलती आपां कई बारी ये एग्जाम्पल दे दिंदे आ क्यों शुद्ध नहीं मिलती जे शुद्ध ना मिलन करके भला मिलावट वाली खुराक मिलन करके मनुख का तन रोगी हो रहा है तो विश्वास करो जे मिक्स हो के मिलावट वाला धर्म मिलेगा धर्म विच परम प्रवेश हो जाएगा तो मन रोगी क्यों ना होगा सारिया सारिया रोजिया एग्जाम्पल ने अज संसार रोगी क्यों है संसार रोगी इसलिए है क्योंकि धर्म मिलावट वाला है धर्म मिलावट वाला है वो तो पवित्र सी धर्म तो पवित्र सी पर उनके विच परम प्रवेश कर गया जिमें पानी विच मिट्टी प्रवेश कर गई चिक्कड़ बन गया जिमें पवन विच कालख प्रवेश कर गई वो धुआं बन गए हुण उस धुएं विच अखां नहीं खुलदियां इसलिए सच ते झूठ की परख भी नहीं होंदी लो अज दा भी दुखांत है असी सच ते झूठ की परख नहीं कर सके किते नहीं साडे स्थानां ते भी नहीं रोज़ दे जीवन विच तुसी ए तजर्बे दीआं गल्लां आम पढ़ सकते हो इंटरनेट तो भी पढ़ सकते हो कि मनुख कोल पछाण खत्म हो गई है क्यों खत्म हो गई क्योंकि अखां च धुआं पै गया ते धुआं की है धर्म विच परम मनुख धर्म कर रहा है पर धर्म ही नहीं बन रहा पर दुखांत की है तन रोगी क्योंकि मनुख नूं दिसदा है इसलिए डॉक्टर की पनाह लैंदा है डॉक्टरों की गिनती वध गई है वध गई लोड़ है पर एक ख्याल करो मन रोगी हो रहा है धर्म की मिलावट करके ते मन किसी नूं दिसदा नहीं कोई वेखे मन वाल ते तां ही ना सतगुरु ने पानी विच कह दिता मन नूं कोई वेखदा ही नहीं मन रोगी हो रहा है जन्म जन्म की इस मन को मल लागी काला हुआ सिया मन उसदा कारण ये की है क्योंकि मन दे रोग नूं पछाण के उनका इलाज करने वाला डॉक्टर भी कोई नहीं कोई हॉस्पिटल नहीं जिहड़ा मन दे रोग दूर करदा होवे कोई डॉक्टर नहीं धोखे हन केवल संत बाणा पहन के केवल धार्मिक बाणा पहन के
केवल श्री गुरु ग्रंथ साहिब का प्रकाश करके बहुतियां बाणियां पढ़ के तो यो समझदा भी मैं धर्मी हो गया। जरूरत सी इन दे अंदर जेड़ा परम पै रहा है ना वो मिलावट कढ़ी जाए। धर्म नू जिस दिन शुद्ध कर लोगे उस दिन मन शुद्ध हो जाएगा, मन अरोग हो जाएगा। इन दे रोगी होने का कारण यह है साडे कोल धर्म मिलावट वाला है, साडे कोल मन दे रोग नू दूर करन वाला कोई डॉक्टर नहीं, वो केवल गुरु है। संसार रोगी नाम दारू मैल लागे सच बिना। अगली लाइन पढ़ो, गुर वाक निर्मल सदा चानन। हर चीज का जवाब बाणी विच गुरु कहते हैं संसार रोगी नाम दारू मैल लागे सच बिना। कहने लगे सच कितों मिलता है? गुरवाक निर्मल। गुरवाक की है? बाणी गुरु की रचना तो निकलिया होया वाक। गुरवाक निर्मल सदा चानन नित साच तीर्थ मजना। एक ऐसा चानन है जेड़ा जिंदे ते धुंद असर नहीं करती, धुआं असर नहीं करता, उंदियां अखां खुलियां रहिंदियां ने, उन्हूं दिसदा है। कोशिश करांगा सवेर नूं आपां दूजा पक्ष लईए भी इस धुएं विच चलना किवें, वो भी गुरबाणी दी अगवाई विच। संसार तां रोगी है ही, नाम दारू मिल लग साचे मैल लागे सच बिना। गुरवाक निर्मल सदा चानन नित साच तीर्थ मजना, साच ना लागे मैल। क्या मल तो सच नूं कदी मैल नहीं लगती। भरम नूं कढ दिओ, भरमां नूं छड के धर्म कमाओ। जिस दिन धर्म शुद्ध हो जाएगा सानूं पता होवेगा बाणी की हुक्म करदी है, गुरुवाक की है। असीं उंदा सहारा लैके उंदे विच इशनान करांगे, उस दिन पवित्र हो जावांगे। उस दिन अखां दी ते धुआं असर नहीं कर सकेगा, नहीं तो संसार तो धुएं का पहाड़ बन चुका है। इंदे विच चलन वाला हर मनुख अखां चुंदे आ गई ने, सच ते झूठ नूं पछाण नहीं सकता, अपने बगाने की पछाण कोई नहीं, एक दूजे ते भरोसा कोई नहीं, विश्वास कोई नहीं, हर एक दे मन अंदर दूजे लई शक है। ये हालात क्यों पैदा हो गए ने? क्योंकि धुआं है, अखां विच धुआं, कुछ दिसन नहीं दे रहा। गुरु ने यो गल बाणी विच गुरु तेग बहादुर पातशाह जी ने कहन लगे, तू इस धुएं दे पहाड़े नूं ही सच समझी फिरना। सतगुरु कहंदे ने, ए जागे धुएं का सच्चा मनिया के विचार, सच्चा मनिया के विचार। ए जग, ए जग शुद्ध नहीं करते
ਮੈਂ ਇੱਕ ਵਾਰ ਅਰਜ਼ ਕੀਤੀ ਸੀ ਕਿ ਐਡੀ ਅਜੀਬ ਗੱਲ ਹੈ ਵੀ ਵਿੱਦਿਆ ਮਨੁੱਖ ਨੂੰ ਸੋਧਣ ਲਈ ਸੀ, ਪਰ ਗੁਰੂ ਨੇ ਨਾਲ ਇਹ ਵੀ ਆਖ ਦਿੱਤਾ ਵਿੱਦਿਆ ਸੋਧੇ ਤੱਤ ਲਏ। ਵਿੱਦਿਆ ਨੂੰ ਵੀ ਸੋਧਣਾ ਪੈਂਦਾ ਹੈ, ਨਹੀਂ ਤਾਂ ਕਿਤਾਬਾਂ ਹੀ ਮਨੁੱਖ ਨੂੰ ਗੁੰਮਰਾਹ ਕਰ ਦਿੰਦੀਆਂ। ਅੱਜ ਸਾਨੂੰ ਉਹਨਾਂ ਕਿਤਾਬਾਂ ਨੇ ਹੀ ਗੁੰਮਰਾਹ ਕੀਤਾ ਹੋਇਆ ਹੈ। ਅਸੀਂ ਪਛਾਣ ਨਹੀਂ ਸਕਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕੀ ਹੈ, ਕੀ ਹੁਕਮ ਹੈ, ਸਾਡੇ ਜੀਵਨ ਦਾ ਰਸਤਾ ਕੀ ਹੈ, ਰਸਤੇ ਵਿੱਚ ਚਿੱਕੜ ਕਿਵੇਂ ਹਟਾਉਣਾ ਹੈ, ਤਾਂ ਰਸਤੇ ਵਿੱਚੋਂ ਧੂੰਆਂ ਵਿੱਚ ਜੇ ਚੱਲਣਾ ਹੈ ਤਾਂ ਕਿਵੇਂ ਚੱਲਣਾ, ਸਵੇਰੇ ਆਪਾਂ ਦੇਖਾਂਗੇ ਵੀ ਧੂੰਏ ਵਿੱਚ ਕਿਵੇਂ ਚੱਲਣਾ ਹੈ। ਗੁਰੂ ਬਖਸ਼ਿਸ਼ ਕਰੇ ਆਪਣੇ ਕੋਲ ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਬਾਣੀ ਦਾ ਜਿਹੜਾ ਲੜੀ ਦਾ ਪ੍ਰੋਗਰਾਮ ਚੱਲਦਾ ਸੀ, ਇਹ ਇੱਕ ਹਫ਼ਤਾ ਹੋਰ ਹੈ, ਉਸ ਤੋਂ ਬਾਅਦ ਫਿਰ ਆਪਾਂ ਰਾਤ ਦਾ ਸਮਾਗਮ ਅੱਗੇ ਵੀ ਬੰਦ ਕਰ ਦਿੰਦੇ ਹਾਂ, ਕਿਉਂਕਿ ਸਰਦੀ ਅਤੇ ਇਹ ਮੌਸਮ ਬਦਲ ਜਾਣ ਕਰਕੇ, ਟਾਈਮ ਬਦਲ ਜਾਣ ਕਰਕੇ ਅੰਧੇਰਾ ਰਾਤ ਨੂੰ ਸੰਗਤਾਂ ਹੋਣਾ ਥੋੜ੍ਹਾ ਜਿਹਾ ਮੁਸ਼ਕਲਾਂ ਹੋ ਜਾਂਦਾ। ਇਸ ਲਈ ਅਗਲੇ ਫਰਾਈਡੇ ਤੱਕ ਆਪਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਲੜੀ ਦਾ ਆਨੰਦ ਮਾਣ ਸਕਾਂਗੇ। ਬਾਕੀ ਫਿਰ ਜੇ ਸਤਿਗੁਰੂ ਨੇ ਜੀਵਨ ਬਖਸ਼ਿਆ ਤਾਂ ਅਗਲੇ ਸਮੇਂ ਅੰਦਰ ਫਿਰ ਇਕੱਠੇ ਹੋ ਜਾਵਾਂਗੇ। ਰਾਤ ਦਾ ਸਮਾਗਮ ਬੰਦ ਹੋਏਗਾ, ਦਿਨ ਦਾ ਉਵੇਂ ਚੱਲਦਾ ਰਹੇਗਾ। ਜਿਹੜਾ ਸ਼ਨਿਚਰਵਾਰ ਦਿਨ ਦਾ ਸਮਾਗਮ ਹੈ ਉਹ ਉਸੇ ਤਰ੍ਹਾਂ ਕੰਟੀਨਿਊ ਰਹੇਗਾ, ਦਿਨੇ ਆਉਣਾ ਕਿਸੇ ਨੂੰ ਵੀ ਔਖਾ ਨਹੀਂ ਹੁੰਦਾ, ਰਾਤ ਨੂੰ ਜ਼ਰਾ ਮੁਸ਼ਕਲ ਉਹ ਬਣ ਜਾਂਦੀ ਹੈ। ਇਸ ਲਈ ਰਾਤ ਦਾ ਸਮਾਗਮ ਜਿਹੜਾ ਹੈ ਫਰਾਈਡੇ ਦਾ ਉਹ ਅਗਲੇ ਹਫ਼ਤੇ ਤੱਕ ਹੈ। ਅਗਲੇ ਹਫ਼ਤੇ ਤੱਕ ਕਹਿੰਦੇ ਸਨ ਵੀ 3 ਦਿਨ ਮਨਾਉਣਾ, ਕਿਉਂਕਿ ਵੀਰਵਾਰ ਸ਼ੁੱਕਰਵਾਰ ਅਤੇ ਸ਼ਨਿਚਰਵਾਰ, ਭਾਵੇਂ ਅਸੀਂ ਦੀਵਾਲੀ ਲਫ਼ਜ਼ ਦੀਵਾਲੀ ਦੇ ਰੂਪ ਵਿੱਚ ਨਹੀਂ, ਕਿਉਂਕਿ ਸੰਗਤ ਆਉਂਦੀ ਹੈ, ਇਸ ਲਈ ਅਸੀਂ ਚਾਹੁੰਦੇ ਹਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਦੀਵਾਲੀ ਸਮਝ ਲਈਏ। ਸੰਗਤ ਆਉਂਦੀ ਹੈ ਤਾਂ ਨਿਰਾਸ਼ ਕਿਉਂ ਕੁਝ ਪ੍ਰਾਪਤ ਕਰਿਆ। ਇਸ ਲਈ ਵੀਰਵਾਰ ਦਾ ਰਾਤ ਦਾ ਵੀ ਦੀਵਾਨ ਹੋਏਗਾ, ਫਰਾਈਡੇ ਦਾ ਰਾਤ ਦਾ ਵੀ ਹੋਏਗਾ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਬਾਣੀ ਦਾ ਅਤੇ ਸੱਚ ਦੇ ਸਵੇਰ ਦਾ ਵੀ ਹੋਵੇਗਾ ਅਗਲੇ ਹਫ਼ਤੇ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾ ਚੁੱਕਾ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।